الحمد لله نحمده ونستعينه ونعوذ بالله من شرور أنفسنا ومن سيئات أعمالنا ومن يهده الله فلا مضل له ومن يضلله فلا هادي له ونشهد أن لا إله إلا الله وحده لا شريك له ونشهد أن سيدنا ومولانا وغادينا ومرشدنا محمدا عبده ورسوله أما بعد فإن أحسن الحديث كتاب الله وخير الهدي هدي محمد صلى الله عليه وسلم وشر الأمور محدثاتها وكل محدثة بدعة وكل بدعة ضلالة وكل ضلالة في أما بعد فأعوذ بالله من الشيطان الرجيم بسم الله الرحمن الرحيم قد أفلح من تزكى وذكر اسم ربه فصلى بل تؤثرون الحياة الدنيا والآخرة خير وأبقى میں تو نادان ہی تھا دانست بھی کیا کیا نہ کیا استاد جی پتہ نہیں کیوں بار بار یاد آ جاندے نے جو ہی میں اکتے آنے ہاں انہاں دی زندگی اندر میری کوئی ایک تقریر ایسی نہیں جنہاں وچ میں انہاں واسطے دعا نہ کیتی ہوئے جس تقریر اندر اللہ اکبر اللہ نہیں ملنے میں ہنے ہی ڈاکٹر محمد ایوب صدیقی صاحب حافظہ اللہ تعالی انہاں نال بات کر رہے ساں میں آکھیا
میرے جیسے کروڑا خطیب بل جان ایک قاری عبد الحفیظ نہیں بن سکتا. روز روز ماواں قاری عبد الحفیظ جمدیا بھی نہیں, یہ تو صدیاں بعد پیدا ہوتے ہیں. اللہ اکبر اللہ, یہ انہوں نے اپنے اشعار نے. فرما دے نے, میں تو نادان ہی تھا دانستہ بھی کیا کیا نہ کیا, پر لاج رکھ لی میرے اللہ نے مجھے ہمیں تجھے رسوا نہ کیا. بات دل میں ہی تھی دل میں رہی اور کام ہو بھی گیا, ایسا کون ایسا کون کہ جس نے زبان کا تکلف بھی گوارا نہ کیا. اللہم صلی علی محمد وعلی آل محمد. دل ڈردا ہے, کلیجے نوں ٹھنڈ پیندی, سبحان اللہ, محبتاں دے رگ پیندے نے سونے محبوب دا نام آوے, اتنا پیارا نام سبحان اللہ. وعلی آل محمد وبارک وسلم وصلی علی. حمد و ثنا اللہ جل جلالہ واسطے, درود و سلام امام الانبیاء حبیب خدا فخر انسانیت محسن اعداء یعنی دشمنوں کے بھی محسن, مزید آسان ترجمہ پتھر مارنے والوں کو دعائیں دینے والے, میرے اور جناب دے پیر و مرشد رہبر و رہنما امام اعظم پیغمبر اعظم پوری کائنات دے قائد اعظم حضرت محمد الرسول اللہ صلی اللہ علیہ وآلہ وآصحابہ وسلم واسطے, میرے پیارے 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 دوستو بزرگو بھائیو معززین کرام اور میری قابل صد احترام ماؤ معززات بہنوں عزیز طلبہ کرام و معززات طالبات, اللہ دی بارگاہ اندر دعا ہے کہ مالک الملک اپنی ذات رحمت نال اے خطبہ جمعۃ المبارک سمندری شہر اندر, اے جناب محمدی مسجد اہل حدیث اندر, اے طالب علم دا ناچیز دا دنا جے اس جناب مبلغ دا اے خطبہ جمعۃ المبارک, اللہ اپنی رحمت نال انہوں قبول و منظور فرمائے. میرا بیان کرنا جناب دا سماعت فرمانا اور کچھ حاصل کر کے جانا اور عہدے تے عمل کرنا ساڈا سارے دا اللہ اپنی بارگاہ اندر قبول فرما کے ساڈی نجات دا ذریعہ بنائے. خوش قسمت لوگ ہو جڑے اللہ دے گھر چائے بیٹھے ہو, سونے ہو تسی رب دے مہمان بنے بیٹھے ہو. اللہ اپنے مہماناں دی مہمان نوازی اپنی شایان شان فرماندے نے. اللہ کہندا ہے کٹ تو کٹ جڑی میں مہمان نوازی کرنا اپنے مہماناں دی او جنت ہوندی ہے. اور حدیث قدسی دا ایک ہور حدیث قدسی دا مفہوم ہے, اللہ فرماندا ہے جنت تو کٹ میں اپنے گھر آن والے مہمان دی مہمان نوازی کراں تے مینوں شرم آندی ہے. واہ, شرما رکھن والے بادشاہ گا, اسی تیرے دروازے تے آئے بیٹھے ہاں. اللہ تیرے دروازے تے نہیں بلکہ تیرے گھر دے اندر آئے بیٹھے ہاں, اللہ تیرے گھر وچ آئے بیٹھے ہاں تیرے مہمان. آپے تو سانو توفیقہ دتیاں کہ تیرے مہمان بنے ہاں. اللہ اللہ اپنے مہماناں نو ہاں جی انہاں نو اپنی شایان شان انہاں دی مہمان نوازی فرمائی. اللہ اکبر اللہ. میرے پیارے ویرو ایک ایسا عنوان تمہید دا تے ٹائم ہی نہیں ہوندا جمعے دے اندر چند ملے گنے چنے منٹاں دے اندر بیان کرنا ہوندا ہے, اسی اپنے وقت دی بہت زیادہ پابندی کرن والے ہاں اور وقت دی پابندی ہی نماز سانو سکھاندی. اے نہیں کہ خطیب لگیا تے لگے ہی رہے, ہاں جی اگلا بندہ شیڈول لے کے آیا ٹائم ٹیبل لے کے آیا, اے نہیں کہ دو گھنٹے بعد چلتا رہے جمعے اندر. نہیں, مختصر خیر الکلام ما قل ودل, عربی دا مقولہ ہے, بہترین کلام وہ ہوندا ہے جے دا اندر جے دا وقت تھوڑا لگے تے دلائل بہتے ہون. سبحان اللہ, توجہ فرمانا. اج
ਅਸੀਂ ਬੜਾ ਕੁਝ ਸੁਣਿਆ, ਬੜੇ ਅਸ਼ਾਰ, ਬੜੀਆਂ ਤਕਰੀਰਾਂ, ਬੜੀ ਨਬੀ ਦੀ ਅਜ਼ਮਤ, ਬਹੁਤ ਜ਼ਿਆਦਾ ਤੌਹੀਦ, ਸਾਰਾ ਕੁਝ। ਤੌਹੀਦ ਵੀ ਆਏਗੀ ਵਿੱਚ, ਰਸਾਲਤ ਵੀ ਆਏਗੀ, ਲੇਕਿਨ ਮੇਨ ਜੋ ਟਾਰਗੇਟ ਹੋਏਗਾ ਮੇਰਾ ਬਿਆਨ ਕਰਨ ਦਾ ਮੌਜੂ ਔਰ ਮਹਿਵਰ ਹੋਏਗਾ, ਉਹ ਹੋਏਗਾ ਕਿ ਦੁਨੀਆ ਕੀ ਹਕੀਕਤ। ਅਸੀਂ ਦੁਨੀਆ ਨੂੰ ਤਾਂ ਪਹਿਚਾਣੀਏ, ਦੁਨੀਆ ਹੈ ਕੀ, ਜਿਹਦੇ ਪਿੱਛੇ ਮਾਰਾ ਮਾਰੀ ਕਰਦੇ ਫਿਰਦੇ ਹਾਂ, ਮਗਰ ਲੱਗੇ ਹੋਏ, ਹਾਏ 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 ਦੁਨੀਆ ਫਲਾਂ ਜੁੜ ਜਾਏ, ਫਲਾਂ ਚੀਜ਼ ਬਣ ਜਾਏ, ਫਲਾਂ, ਇਹਦੀ ਹਸੀਅਤ ਕੀ ਹੈ ਅਤੇ ਇਹਦੀ ਹਕੀਕਤ ਕੀ ਹੈ। ਜ਼ਰਾ ਕਦੀ ਸੋਚਣਾ ਚਾਹੀਦਾ, ਸਾਨੂੰ ਸਮਝਣਾ ਚਾਹੀਦਾ ਕਿ ਦੁਨੀਆ ਦੀ ਹਕੀਕਤ ਹੈ ਕੀ, ਦੁਨੀਆ ਕਿਹੜੀ ਚੀਜ਼ ਹੈ। ਇੱਧਰ ਵੇਖਣਾ ਜ਼ਰਾ, ਤਵੱਜੋ ਫਰਮਾਨਾ, ਅੱਲਾਹੁ ਅਕਬਰ ਅੱਲਾ ਅੱਲਾ ਜੀ। ਮੇਰੇ ਪਿਆਰੇ ਵੀਰ, ਤਿਰਮਿਜ਼ੀ ਸ਼ਰੀਫ ਦੀ ਹਦੀਸ, ਅੱਲਾ ਹਜ਼ਰਤ ਅਬੂ ਹੁਰੈਰਾ ਰਜ਼ੀ ਅੱਲਾਹੁ ਤਾਲਾ ਨੇ ਦੇ ਰਾਵੀ ਨੇ, ਅਤੇ ਹਦੀਸ ਦਾ ਨੰਬਰ 2322 ਅਤੇ ਇਹਦੇ ਬਾਅਦ ਕੁਰਾਨ ਦੀ ਐਤ ਵੀ ਆਈ। ਹੈਂ, ਜੇ ਹਦੀਸ ਆਈ ਹੈ ਨਾ 2322, 2000 ਵੈਸੇ 22 ਇਹ ਸੰਨ ਚੱਲ ਰਿਹਾ, ਅਤੇ ਇਹ 300 ਵਧਾ ਦਿਓ, ਕਿਉਂ ਜੀ 2322 ਨੰਬਰ ਹਦੀਸ ਦਾ। ਹਾਂਜੀ, ਤਿਰਮਿਜ਼ੀ ਸ਼ਰੀਫ ਦੀ ਸਹੀ ਸਨਦ ਨਾਲ ਹਦੀਸ ਹੈ, ਮੇਰੇ ਤੇਰੇ ਪਿਆਰੇ ਮਹਿਬੂਬ ਲਬੀ ਦੇ ਸਿਹਾਬੀ ਹਜ਼ਰਤ ਅਬੂ ਹੁਰੈਰਾ ਰਜ਼ੀ ਅੱਲਾਹੁ ਤਾਲਾ ਸਾਰੇ ਗੈਦਰ ਰਜ਼ੀ ਅੱਲਾਹੁ ਤਾਲਾ ਮੇਰੇ ਨਬੀ ਦੀ ਹਦੀਸ ਬਿਆਨ ਫਰਮਾਉਂਦੇ ਨੇ ਅੱਲਾਹ ਦੇ ਪਿਆਰੇ ਨਬੀ ਨੇ ਇਰਸ਼ਾਦ ਫਰਮਾਇਆ, خبردار ہو لوگو خبردار، ان الدنیا ملعونا، اے دنیا جڑی ملعون ہے، وہ فرمایا کہ ملعون ما فیہا، یہ دے اندر جو کو جے سارے دا سارا ملعون ہے، الا ذکر اللہ ਮਗਰ ਅੱਲਾ ਦਾ ਜ਼ਿਕਰ ਉਹ ਮਲਹੂਨ ਨਹੀਂ, ਅੱਲਾ ਦੀ ਯਾਦ, ਅੱਲਾ ਦਾ ਜ਼ਿਕਰ। ਦੂਸਰੇ ਨੰਬਰ 'ਤੇ ਫਰਮਾਇਆ ਔਰ ਜਿਹੜੇ ਅਮਲ ਅੱਲਾ ਨੂੰ ਪਸੰਦ ਨੇ, ਅੱਲਾ ਨੂੰ ਪਸੰਦ, ਇਲਮ ਹਾਸਲ ਕਰਨਾ, ਆਲਿਮ ਬਣ ਜਾਣਾ, ਕੁਰਾਨ ਹਦੀਸ ਦੀ ਤਾਲੀਮ ਹਾਸਲ ਕਰਕੇ ਆਲਿਮ ਬਣ ਜਾਣਾ, ਇਹ ਅੱਲਾ ਨੂੰ ਪਸੰਦ ਹੈ ਨਾ, ਚੰਗਾ ਅਮਲ ਹੈ ਨਾ। ਜਾਂ ਫਿਰ ਕੁਰਾਨ ਪੜ੍ਹਨ ਵਾਲਾ ਤਾਲਬ ਇਲਮ, ਕਿਉਂ ਜੀ, ਇਲਮ ਸਿੱਖਣ ਵਾਲਾ ਤਾਲਬ ਇਲਮ, ਕਿਉਂ ਜੀ, ਅੱਲਾ ਨੂੰ ਪਸੰਦ ਅਮਲ ਹੈ ਨਾ। ਵਮਾ ਵਾਲਾ, ਇਹਦੇ ਅੰਦਰ ਇਹ ਵੀ ਅਮਲ ਆ ਗਏ, ਲੇਕਿਨ ਮੇਰੇ ਨਬੀ ਸੱਲਾ ਸਲਮ ਨੇ ਖਸੂਸੀਅਤ ਨਾਲ ਇਹਨਾਂ ਦੋ ਹਸਤੀਆਂ ਦਾ ਜ਼ਿਕਰ ਫਰਮਾਇਆ, ਆਲਿਮੁਨ ਔ ਮੁਤਾਲਿਮੁਨ, ਕੁਰਾਨ ਓ ਹਦੀਸ ਦਾ ਆਲਿਮ ਜਾਂ ਫਿਰ ਇਲਮ ਹਾਸਲ ਕਰਨ ਵਾਲਾ ਮੇਰੇ ਜੈਸਾ ਤਾਲਬ ਇਲਮ, ਇਹ ਅੱਲਾ ਨੂੰ ਪਸੰਦ ਨੇ, ਇਹ ਲਾਨਤ ਤੋਂ ਬਚੇ ਹੋਏ ਨੇ। ਬਾਕੀ ਹਰ ਚੀਜ਼ ਦੁਨੀਆ ਦੀ ਅੱਲਾ ਦੇ ਨਜ਼ਦੀਕ ਆ ਸੀ, ਇਹਦੇ ਕੋਈ ਹੈ ਦੁਨੀਆ ਤੇ ਮਲੂਮ ਨੇ। ਅੱਲਾਹੁ ਅਕਬਰ ਅੱਲਾ ਅੱਲਾ ਜੀ। ਮੇਰੇ ਪਿਆਰੇ ਵੀਰ, ਇਸੇ ਵਾਸਤੇ ਸੂਰਾ ਅਲ ਇਮਰਾਨ ਦੀ ਐਤ ਨੰਬਰ 14 ਆ ਗਈ ਜੇ, ਅੱਲਾ ਕਰੀਮ ਨੇ ਫਰਮਾਇਆ, ਸੁਣ ਲੋ ਜ਼ੁਇਨ ਲਿਨਨਾਸ ਹੁਬ ਸ਼ਗਵਤ ਮਿਨਨ ਨਿਸਾ ਵਲ ਬਨੀਨ والقناطير المقنطرة من الذهب والفضة والخيل المسومة والأنعام والحرث ذلك متاع الحياة الدنيا ਇਹ ਜਿੰਨੀਆਂ ਚੀਜ਼ਾਂ ਦਾ ਜ਼ਿਕਰ ਹੋਇਆ ਤੇ ਦੁਨੀਆ ਦਾ ਸਮਾਨ ਹੈ, ਦੁਨੀਆ ਦਾ ਮਾਲ ਹੈ। ਹਾਂਜੀ, ਵੱਲਾਹੁ ਇੰਦਹੁ ਹੁਸਨੁਲ ਮਆਬ, ਫਰਮਾਇਆ ਅਸਲ ਤੇ ਅੱਲਾ ਦੇ ਕੋਲ ਚੰਗਾ ਠਿਕਾਣਾ ਹੈ, ਚੰਗੇ ਤਰੀਕੇ ਨਾਲ
लौट गया अल्लाह दे कोल चला गया ते असल बात ओहे अल्लाह दे कोल बहुत ही प्यारा बहुत प्यारा ठिकाना है लौटने दी जगह है ना। इस वास्ते मेरे प्यारे वीर गौर नाल बात नू सुनना मेरे और तुहाडे प्यारे महबूब पैगंबर हजरत मुहम्मद सारे कह दो सल्लल्लाहु अलैहि वसल्लम मेरे नबी सल्लल्लाहु अलैहि वसल्लम नू अल्लाह करीम ने मुखातिब करके फरमाया। अल्लाह फरमाते ने सोने बात सुनो जरा अल्लाह फरमाते ने कद अफलाक मन तज़क्का फरमाया वो बंदा कामयाब हो गया जिस बंदे ने पाकीजगी अख्तियार की थी एदे तो तेरे जिस्म दी तहारत भी मुराद तेरे कपड़ियां दी पाकीजगी भी मुराद एदे तो तेरे जनाब अंदर सीने दी पाकीजगी भी मुराद तेरे पेट दी पाकीजगी भी मुराद यानी तेरे पेट अंदर लुकवा हराम दा ना जावे यानी तेरे पेट दी तहारत हलाल कमाई नाल कमाया होया लुकवा अंदर जावे और जनाब तेरे सीने दे अंदर कीना ना होए कीने तो पाक ते साफ तेरा सीना होवे ते फिर जन्नत मिलेगी। हाँ हाँ ए गल पक्की है जिहड़ा हासद बंदा है ना किसी की इज्जत वेख के उन्हें बर्दाश्त नहीं कर सकता जगह जगह ते गीबतां चुगलियां उहदी इंसल्ट करता है कि उहदी इज्जत क्यों बनी उहदी इज्जत बर्बाद हो जाए। हाँ जी वह बंदा हासद ऐसा है कि इहो जिहा बंदा जन्नत च नहीं जा सकेगा। अंदाजा लाओ शिरक दे बराबर गुनाह है शिरक दे बराबर अल्लाह माफ करे हसद करना। इमाम बुखारी रहमतुल्लाह अलैह फरमाते ने मेरे बड़े बड़े गुनाह नामा अमाल च दर्ज होंगे एक गुनाह ऐसा है जेड़ा सिरे तो दर्ज ही नहीं होएगा लिखे ही नहीं होएगा मेरे नामा अमाल अंदर वो केड़ा गुनाह है यानी कीता ही नहीं होना गीबत ते चुगली वाला अंताजा ओ सने इलम वाले। हाँ इतने तो एवं अपने आप तो बहर हो फिरना हसद सारी दुनिया का कट्ठा सीने के अंदर जमा की फिर यह हसद सड़ियल कीना रखन वाले दिल के अंदर सीने के अंदर जेदे कीना होए हसद बुगज साड़ होए योजा हासद सीने वाला बंदा जन्नत च नहीं जा सकेगा। अगर आखरत बनानी है ना अपने सीने नू साफ कर लीए सुने आ हा हा सुबहान अल्लाह बड़े बड़े अनपढ़ लोग लेकिन अमल विच पुख्ता ने अल्लाह को डरने वाले ने किसी के खिलाफ दिल च मैल नहीं रखते अल्लाह की कसमें बड़े बड़े जुबियां ते कुबियां ते दस्तारा वालों नालों कई कई हज़ार पहले कई कई हज़ार साल पहले जन्नत जा रहे होंगे जिन्होंने कोई जानता ही नहीं होना। अल्लाह अकबर अल्लाह अल्लाह जानता उन्होंने क्यों जी अल्लाह अंदर दियाँ जानता क्यों जी तेरा सीना साफ है तो सारा मामला। फरमाया जी कद पक्की गल करने वास्ते जिवें इन्ना आंदा ना अरबी अंदर इन्ना हाँ जी कद पक्की गल तहकीक शुदा बात है एक कसवटी अंदर परखी हुई बात है दे अंदर शक नहीं किया जा सकता। फरमाया अफलाखा कामयाब हो गया मन तज़क्का जेड़ा बंदा तहारत अख्तियार कर गया पकीजगी अख्तियार कर गया और अस्मा रब्बी फरमाया अपने अल्लाह दे नाम दा जिक्र कर करदा रहा अल्लाह दे नाम दी याद अंदर मगन रहा। अल्लाह दा जिक्र किए अल्लाह दे नाम दा जिक्र किए हा हु ए जिक्र अस्तगफिरुल्लाह माज अल्लाह कुरान नहीं पढ़िया सोने ने अपनी मर्जी दे जिक्र आजाद किए हुए ने नाना जिक्र तो मुराद कुरानी मजीद अंदर इसे आयत अंदर ही अल्लाह ने दस छड़िया है अगला जुमला फा तफसीरी है फसल्ला बस नमाज पढ़दा रहा ये जिक्र अल्लाह दा। फिर 21वें पारे दी पहली आयत अंदर जाके पढ़ो नमाज का जिक्र फरमा के अल्लाह ने फरमाए वाला जिक्रुल्लाह अकबर फरमाया ये सब तो वड्डा जिक्र की है नमाज सब तो वड्डा जिक्र की है
ਗੱਲ ਸਮਝ ਆ ਗਈ ਨਾ? ਜੀ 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 ਇਸੇ ਵਾਸਤੇ ਮੈਂ ਅਰਜ਼ ਕਰਨਾ, ਅੱਲਾ ਨੇ ਫਰਮਾਇਆ ਕਾਮਯਾਬ ਹੋ ਗਿਆ ਉਹ ਬੰਦਾ ਮਨ ਤਜ਼ੱਕਾ, ਜਿਸ ਨੇ ਪਾਕੀਜ਼ਗੀ ਔਰ ਤਹਾਰਤ ਅਖਤਿਆਰ ਕੀਤੀ, ਨਾਲ ਵਜ਼ਕਰ ਰਸਮਾ ਰੱਬੀ ਹੀ ਆਪਣੇ ਅੱਲਾ ਦੇ ਨਾਂ ਦਾ ਜ਼ਿਕਰ ਕਰਦਾ ਰਿਹਾ। ਜ਼ਿਕਰ ਕੀ ਏ ਫਸਲਾ, ਬਸ ਨਮਾਜ਼ ਪੜ੍ਹਦਾ ਰਿਹਾ, ਬਸ ਨਮਾਜ਼ ਪੜ੍ਹਦਾ ਰਹੇ। ਗੱਲ ਸਮਝ ਆ ਗਈ ਨਾ? ਅਤੇ ਨਮਾਜ਼ ਸਭ ਤੋਂ ਵੱਡਾ, 21ਵੇਂ ਪਾਰੇ ਦੀ ਐਤ ਦਾ ਤਰਜਮਾ ਅਤੇ ਤਫਸੀਰ ਜਾ ਕੇ ਪੜ੍ਹਨਾ, 5 ਮਿੰਟ ਵੀ ਨਹੀਂ ਲੱਗਣੇ, 2 ਮਿੰਟਾਂ 'ਚ ਪੜ੍ਹ ਸਕਦੇ ਹੋ, ਲੇਕਿਨ ਪਤਾ ਚੱਲੇਗਾ ਕਿ ਉਹਦੇ ਅੰਦਰ ਨਮਾਜ਼ ਦੇ ਬਾਰੇ 'ਚ ਕਿਹਾ ਹੈ। ਵਾਲਾ ਜ਼ਿਕਰ ਅੱਲਾਹ ਅਕਬਰ, ਨਮਾਜ਼ ਸਭ ਤੋਂ ਵੱਡਾ ਜ਼ਿਕਰ ਹੈ। ਅੱਲਾਹ ਅਕਬਰ, ਅੱਲਾਹ। ਜੀ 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 ਜੀ, ਦੁਨੀਆ ਕਿਹੜੀ ਚੀਜ਼ ਦੇ ਸੋਹਣਿਆ, ਇੱਧਰ ਵੇਖ। ਅੱਲਾ ਕਰੀਮ ਨੇ ਫਰਮਾਇਆ ਤੁਸੀਂ ਲੋਕ ਕਿਹੋ ਜਿਹੇ ਹੋ, ਮੈਨੂੰ ਵੀ ਤੁਹਾਨੂੰ ਵੀ ਹਰ ਬੰਦੇ ਨੂੰ ਅੱਲਾ ਨੇ ਮੁਖਾਤਬ ਫਰਮਾਇਆ, ਬਲ ਤੁਸੀਂ ਹਯਾਤ ਦੁਨੀਆ, ਤੁਸੀਂ ਉਹ ਲੋਕ ਹੋ ਜਿਹੜੇ ਦੁਨੀਆ ਨੂੰ ਤਰਜੀਹ ਦਿੰਦੇ ਹੋ, ਦੁਨੀਆ ਤੇ ਡੁੱਲ ਜਾਂਦੇ ਹੋ ਮਾਰੋ ਮਾਰ, ਦੁਨੀਆ ਤੇ ਹੀ ਮਰਨ ਵਾਸਤੇ ਤਿਆਰ, ਦੁਨੀਆ ਦੇ ਪਿੱਛੇ ਮਰਦੇ ਫਿਰਦੇ ਹੋ। ਅੱਲਾ ਫਰਮਾਉਂਦੇ ਨੇ ਵਲ ਆਖਿਰਤੁ ਖੈਰੁ ਵਾ ਅਬਕਾ, ਹਾਲਾਂਕਿ ਆਖਰਤ ਚੰਗੀ ਵੀ ਏ ਔਰ ਬਾਕੀ ਰਹਿਣ ਵਾਲੀ ਵੀ ਏ। ਵਾ ਅਬਕਾ, ਬਾਕੀ ਰਹਿਣ ਵਾਲੀ, ਸੁਬਹਾਨ ਅੱਲਾ। ਇਸੇ ਵਾਸਤੇ ਮੇਰੇ ਪਿਆਰੇ ਵੀਰ, ਗੌਰ ਨਾਲ ਬਾਤ ਨੂੰ ਸੁਣਿਆ, ਜੇ ਮੇਰੇ ਤੇਰੇ ਪਿਆਰੇ ਮਹਬੂਬ ਪੈਗੰਬਰ ਹਜ਼ਰਤ ਮੁਹੰਮਦ ਸੱਲੱਲਾ, ਜਿਤਨੀਆਂ ਵੀ ਅਹਾਦੀਸ, ਜਿਤਨੇ ਵਾਕਿਆਤ, ਜਿਤਨੀਆਂ ਬਾਤਾਂ ਮੈਂ ਬਿਆਨ ਕਰਾਂਗਾ, ਅੱਲਾ ਦੇ ਫਜ਼ਲ ਨਾਲ ਮੈਂ ਉਹਦਾ ਜਵਾਬ ਦੇਵਾਂ, ਕੋਈ ਗੱਲ ਕੱਚੀ ਨਹੀਂ ਹੋਣੀ, ਸਨਦ ਦੇ ਇਤਬਾਰ ਨਾਲ ਬਿਲਕੁਲ 100% ਸਹੀ ਬਾਤ ਜਨਾਬ ਦੇ ਸਾਹਮਣੇ ਪੇਸ਼ ਕਰਾਂਗੇ। ਇਹ ਸਟੇਜ ਹੀ ਐਸਾ, ਇੱਥੇ ਕਿਸੇ ਗਾਣੀਆਂ ਚੱਲਦੀਆਂ ਨਹੀਂ। ਅੱਲਾ ਦੇ ਫਜ਼ਲ ਨਾਲ ਇੱਧਰ ਵੇਖਣਾ, ਬੁਖਾਰੀ ਸ਼ਰੀਫ ਦੀ ਹਦੀਸ ਹੈ, ਮੇਰੇ ਪਿਆਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਹਜ਼ਰਤ ਅਬਦੁੱਲਾ ਬਿਨ ਉਮਰ ਨੂੰ ਮੋਢਿਆਂ ਤੋਂ ਪਕੜ ਕੇ, ਕੰਧਿਆਂ ਤੋਂ ਪਕੜ ਕੇ, ਕੰਧੇ ਤੋਂ ਪਕੜਿਆ, ਮੇਰੇ ਨਬੀ ਫਰਮਾਇਆ ਕੁਲ ਫਿ ਦੁਨੀਆ ਕਨਕਾ ਗਰੀਬ ਅਵਾ ਬਿਰੂ ਸਬੀਲ, ਏ ਅਬਦੁੱਲਾ ਬਿਨ ਉਮਰ, ਦੁਨੀਆ ਚ ਐਵੇਂ ਰਹੋ ਜਿਵੇਂ ਕੋ ਮੁਸਾਫਿਰ ਥੋੜੀ ਦੇਰ ਸਾਏ ਤੱਲੇ ਦਮ ਲੈ ਕੇ ਆਪਣਾ ਸਫ਼ਰ ਸ਼ੁਰੂ ਕਰ ਦਿੰਦਾ ਹੈ। ਦੁਨੀਆ 'ਤੇ ਇੰਝ ਹੈ, ਬਸ ਇੰਝ ਮੁਸਾਫਰਖਾਨਾ ਹੈ, ਕੋਈ ਦਰਖਤ ਥੱਲੇ 2-3 ਮਿੰਟ ਬੰਦਾ ਬਹਿ ਕੇ ਕਿਸੇ ਛਾਂ ਥੱਲੇ, ਹੈ ਜੀ, ਉੱਥੇ ਬਸ ਅੱਗੇ 2 ਮਿੰਟ ਸਾਈ ਕੱਢ ਕੇ ਅੱਗੇ ਟੁਰ ਪੈਂਦਾ, ਕਿਉਂ ਜੀ, ਦੁਨੀਆ 'ਤੇ ਇੰਨੀ ਹੈ। ਔਰ ਸਹੀ ਮੁਸਲਿਮ ਸ਼ਰੀਫ ਦੀ ਹਦੀਸ ਅੰਦਰ, ਸਹੀ ਮੁਸਲਿਮ ਅੰਦਰ ਹਦੀਸ ਮੌਜੂਦ ਹੈ, ਮੇਰੇ ਪਿਆਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਹਜ਼ਰਤ ਫਰਮਾਉਂਦੇ ਨੇ ਇੰਜ ਸਮਝੋ ਦੁਨੀਆ 'ਤੇ ਆਖਰਤ ਦਾ ਤਕਾਬਲ, ਮੇਰੇ ਨਬੀ ਨੇ ਇੰਜ ਫਰਮਾਇਆ, ਆਪ ਫਰਮਾਉਂਦੇ ਨੇ ਤੁਹਾਡੇ 'ਚੋਂ ਕੋਈ ਬੰਦਾ ਆਪਣੀ ਉਂਗਲੀ ਨੂੰ ਸਮੁੰਦਰ ਦੇ ਅੰਦਰ, ਇਹ ਤਾਂ ਸਮੁੰਦਰੀ ਹੈ ਨਾ, ਸਮੁੰਦਰੀ ਹੈ ਨਾ, ਹੈ ਜੀ, ਅਸੀਂ ਸਮੁੰਦਰ ਦੀ ਬਾਤ ਕਰਨੇ ਹਾਂ, ਸਮੁੰਦਰ ਦੇ ਅੰਦਰ ਕੋਈ ਬੰਦਾ ਆਪਣੀ ਉਂਗਲੀ ਨੂੰ ਡੁਬੋ ਕੇ ਦਾਖਲ ਕਰਕੇ ਕੱਢੇ, ਅੱਲਾ ਦੇ ਨਬੀ ਫਰਮਾਇਆ ਕਿਤਨਾ ਕੁ ਪਾਣੀ ਨਾਲ ਲੈ ਕੇ ਆਏਗੀ, ਇਹ ਉਂਗਲੀ ਤੁਹਾਡੀ ਕਿੰਨਾ ਪਾਣੀ ਲੈ ਕੇ, ਸਾਬਾ ਕਹਿੰਦੇ ਨੇ ਸੁਣਿਆ ਕਤਰਾ ਜਾਂ 2 ਕਤਰੇ, ਕਿਉਂ ਜੀ, ਅਤੇ ਸਮੁੰਦਰ ਦਾ ਪਾਣੀ ਘੱਟ ਜਾਏਗਾ, ਪਤਾ ਲੱਗੇਗਾ ਨਾ ਇੰਡੀਆ ਸਮੁੰਦਰ ਊਣਾ ਹੋ ਗਿਆ 2 ਕਤਰਿਆਂ ਨਾਲ, ਹੋ ਜਾਂਦਾ ਨਹੀਂ। ਇਸੇ ਤਰ੍ਹਾਂ ਅੱਲਾ ਦੇ ਨਬੀ ਨੇ ਫਰਮਾਇਆ ਇੰਜ ਸਮਝੋ, ਬਸ ਹੁਣ ਗੱਲ ਸਮਝ ਲਓ, ਇਹ ਕਤਰਾ ਜਾਂ 2 ਕਤਰੇ ਪਾਣੀ ਏ ਦੁਨੀਆ ਏ, ਸਾਰੇ ਦਾ ਸਾਰਾ ਸਮੁੰਦਰ ਆਖਰਤ ਏ, ਯਾਨੀ ਨਾ ਖਤਮ ਹੋਣ ਵਾਲਾ। ਤੇ ਸਹੀ ਮੁਸਲਿਮ ਸ਼ਰੀਫ ਦੀ ਜਨਾਬ ਹਦੀਸ ਅੰਦਰ ਦੂਸਰੀ ਹਦੀਸ ਵੀ ਆਈ, ਮੇਰੇ ਪਿਆਰੇ ਨਬੀ ਹਜ਼ਰਤ ਮੁਹੰਮਦ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਅੱਲਾ ਦੇ ਪਿਆਰੇ ਨਬੀ ਫਰਮਾਉਂਦੇ, ਇੱਧਰ ਵੇਖੋ ਮੇਰੇ ਨਬੀ ਦੀ ਹਦੀਸ ਹੈ, ਸੋਹਣੇ ਮੇਰੇ ਤੇਰੇ ਪਿਆਰੇ ਮਹਿਬੂਬ ਮੁਹੰਮਦ, ਦਿਲ ਠਰ ਗਿਆ ਮੇਰੇ ਕਲੇਜੇ ਨੂੰ ਠੰਡ ਪੈ ਗਈ, ਸੋਹਣੇ ਨਬੀ ਦਾ ਨਾਮ ਆਇਆ ਔਰ ਦਰੂਦਾਂ ਦੀ ਛੰਡ ਪੈ ਜਾਏਗੀ, ਤੁਹਾਡੇ ਮੂੰਹਾਂ ਵਿੱਚ ਖੰਡ ਪੈ ਜਾਏਗੀ, ਅੱਲਾ ਦੇ ਫਜ਼ਲ ਨਾਲ ਦਰੂਦ ਪੜ੍ਹੋ ਤੇ ਸਹੀ ਨਾ। ਜੀ ਮੇਰੇ ਪਿਆਰੇ ਵੀਰ, ਮੈਂ ਅਰਜ਼ ਕਰ ਰਿਹਾ ਮੇਰੇ ਤੇਰੇ ਪਿਆਰੇ ਨਬੀ, ਇੱਕ ਦਿਨ ਸੋਹਣੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਇਵੇਂ ਜਨਾਬ
मदीना मुनव्वरा शहर दे बालाई हिस्से तो निचली तरफ बाजार अंदर दाखल होए। गल समझ आ गई ना, उतले पासो ना पहाड़ी दे उची उची जगह तो मेरे नबी ढलवान आले पासे बाजार विच दाखल होए। वेख्या ते इवें साइड ते एक बकरी दा मरिया होया छोटे छोटे कन्ना वाला बद्दी जी बदसूरत शकल वाला मरिया होया बकरी दा बच्चा पिया होया है। हदीस दे अल्फाज दसदे ने, मैनू जो समझ आई तुसी अपनी समझ नाल सोच सकते हो समझ सकते हो कि बकरी दा बच्चा मरिया होवे बनिया पूरा होवे भावें एक दिन दा होवे ते भावें दो दिन दा मर भी जावे ते सोहना लगता है। क्यों जी, बकरी का बच्चा खूबसूरत लगता है हर घर बकरियां जनाब। तो यदा मतलब हदीस के अल्फाज दसते हैं कि अजे तक पूरा बनिया, कन्न भी पूरे बने, शक्लो सूरत भी वो नहीं बनी, वक्त तो पहले गोया कि मुर्दा बच्चा बकरी ने सुट दिता है। असं कहने बकरी त्रू गई है, ठीक है ना जनाब। वो बच्चा पिया होया अल्लाह के प्यारे नबी ने कन्न तो पकड़िया इवें उठा के फरमाया कौन है जड़ा तुआडे चो एक दिरम दे बदले नू खरीद करेगा। सहाबा अर्ज करदे ने सोने महबूब जी असी तेनू मुफ्त लैण वास्ते उंज भी लैण वास्ते तैयार नहीं, असी एदा की करांगे। क्यों भी तुहानू कोई बंदा नाल करोड़ रुपया भी देवे नाल कवे ऐ मरिया होया मरूदल जिहा छोटा जिहा बच्चा बकरी का मुर्दा जिहड़ा बच्चे सुट दिता वक्त तो पहले सून तो महीना दो महीने पहले मुर्दा बच्चा बकरी ने सुट दिता जाया कर दिता है तो वो बच्चा ना रख लो तो करोड़ रुपया भी लै लो, कोई बंदा तैयार होएगा साढ़े चो? कदी भी नहीं, कदी भी नहीं। भावें अरब रुपया कोई देवे असी इनू घिरा के मरना। क्यों जी, जान नालों ज़्यादा कीमती अरब रुपया तो नहीं ना। साहबा अर्ज करते ने सोने महबूब जी असी की करांगे दा, बस मेरे नबी ने फरमाया बस फिर अल्लाह की कसम है, बहुत कसमी है। फा दस दी पी पिछे पूरी कहानी दास्तान आ रही है। अल्लाह दे नबी ने फरमाया बस फिर अल्लाह की कसम अल्लाह दे नबी ने फरमाया फिर ए दुनिया इस बकरी दे जलील और हकीर बच्चे नालों भी ज्यादा हकीर और जलील है। दुनिया की हकीकत सामने खुल करके आ गई। मेरे नबी सल्लल्लाहु अलैहि वसल्लम ने फरमाया और लोगो और दुनिया केड़ी चीज है जिदे पिछे हर बंदा हराम और हलाल की तमीज खत्म की पी है। हर बंदा जनाब दुनिया दुनिया वास्ते दुनिया के टौर टप्पे वास्ते हर जायज नजायज वो जनाब करता पै। तो दुनिया की हकीकत इतनी के जिमें मेरे नबी ने फरमाया वो जलील ते हकीर बकरी का मरिया होया बच्चा है, बल्कि अहबनु मिन हाजा अलैकुम तुम्हारे लिए अल्लाह के नजदीक इस बकरी के जलील और हकीर बच्चे से भी ज्यादा दुनिया जलील और हकीर है। अल्लाह अल्लाह अकबर अल्लाह जी। मेरे प्यारे वीर इसे वास्ते अर्ज करना चाहना, सुन जरा तवज्जो दे नाल दुनिया की हकीकत। عن عائشة رضی اللہ تعالی عنہا یہ بھی مسلم شریف اندر حدیث موجود ہے میری تیری امی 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 عائشہ صدیقہ طیبہ طاہرہ رضی اللہ تعالی عنہا سارے کہو رضی اللہ تعالی امی امی دا نا ہے अम्मी अम्मी दी आजमतां दे फुरेरे बुलंद करने वाले खतीबे एशिया 17 रमजान अल मुबारक नूं अम्मी जी दुनिया तो गईआं ते 17 रमजान अल मुबारक नूं ही पूरी दुनिया दे अंदर धूम पाई। हर रोज़ अम्मी ऐशा दी आजमत दा नां लिया डंका बजाया, वो भी उसे 17 रमजान नूं अपनी अम्मी दे कदमां च जा सुते। अल्लाह अकबर अल्लाह।
ਐਵੇਂ ਨਹੀਂ ਉਸਤਾਦਾਂ ਦਾ ਟੱਚ ਦਿੱਤੇ ਬਗੈਰ ਬਾਤ ਅੰਮੀ ਐਸ਼ਾ ਦਾ ਨਾਂ ਆਵੇ, ਹਦੀਸ ਦੀ ਰਾਵੀਆ ਅੰਮੀ ਐਸ਼ਾ ਨੇ, ਅਤੇ ਫਿਰ ਉਸਤਾਦਾਂ ਦਾ ਜ਼ਿਕਰ ਨਾ ਹੋਵੇ ਤਾਂ ਫਿਰ ਗਲਤ ਬਣਦੀ ਨਹੀਂ। ਉਸਤਾਦ ਜੀ ਫਰਮਾਉਂਦੇ ਨੇ ਉੱਚੀ ਅਜ਼ਮਤ ਹੈ ਅੰਮੀ ਐਸ਼ਾ ਦੀ, ਉੱਚੀ ਅਜ਼ਮਤ ਹੈ, ਉੱਚੀ ਅਜ਼ਮਤ, ਉੱਚੀ ਅਜ਼ਮਤ ਹੈ ਅੰਮੀ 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 ਐਸ਼ਾ ਦੀ, ਜਿਹੜੀ ਹਰ ਮੂਮਿਨ ਦੀ ਮਾਂ ਦਿਸੇ, ਸਿੱਦੀਕਾ ਮੁਤਾਰਾ ਮੁਨੱਵਰਾ ਦਿਸੇ, ਸਿੱਦੀਕਾ ਮੁਤਾਰਾ ਮੁਨੱਵਰਾ ਦਿਸੇ, ਹਬੀਬਾ ਹਬੀਬੇ ਖੁਦਾ ਦਿਸੇ, ਉੱਚੀ ਅਜ਼ਮਤ ਹੈ ਅੰਮੀ ਐਸ਼ਾ ਦੀ, ਹੀ ਅੱਲਾ ਕਾ ਯਾ ਮੁਹੰਮਦ ਪੈਗਾਮ ਆਇਆ, ਅੰਮੀ ਐਸ਼ਾ ਤੇ ਰੱਬ ਦਾ ਸਲਾਮ ਆਇਆ। ਚਾਰ ਤੋਂ ਪੰਜ ਹਦੀਸਾਂ ਨੇ ਬੁਖਾਰੀ ਔਰ ਮੁਸਲਿਮ ਦੀਆਂ, ਅਤੇ ਦੋ ਜੁਮਲਿਆਂ 'ਚ ਮੇਰੇ ਉਸਤਾਦ ਜੀ ਨੇ ਉਹਨਾਂ ਦਾ ਖੁਲਾਸਾ ਬਿਆਨ ਕੀਤਾ। ਕਮਾਲ ਕਰਤੀ ਹਾਂਜੀ, ਹੀ ਅੱਲਾ ਕਾ ਯਾ ਮੁਹੰਮਦ ਪੈਗਾਮ ਆਇਆ, ਅੰਮੀ ਐਸ਼ਾ, ਅੰਮੀ ਐਸ਼ਾ ਤੇ ਰੱਬ ਦਾ ਸਲਾਮ ਆਇਆ, ਤਤਹੀਰ ਦੀ ਚਾਦਰ ਦੀ ਜਗ ਮਗ, ਤਤਹੀਰ ਦੀ ਚਾਦਰ ਦੀ ਜਗ ਮਗ, ਪੂਰੀ ਦੁਨੀਆ ਤੇ ਰੋਸ਼ਨ ਜ਼ਿਆ ਦਿਸੇ, ਉੱਚੀ ਅਜ਼ਮਤ ਹੈ ਅੰਮੀ ਐਸ਼ਾ ਦੀ, ਸੂਰਤ ਨੂਰ ਦੀ ਜਦੋਂ ਵੀ ਤਿਲਾਵਤ ਹੋਵੇ, ਅੰਮੀ ਐਸ਼ਾ ਦੀ ਰੋਸ਼ਨ ਸਦਾਕਤ ਹੋਵੇ, ਸੂਰਤ ਨੂਰ ਦੀ ਜਦੋਂ ਵੀ, ਜਦੋਂ ਵੀ ਅਗਰ ਟਾਈਮ ਹੁੰਦਾ ਨਾ, ਜਦੋਂ ਕਦੋਂ ਹੁਣੇ ਹੀ ਹੋ ਜਾਣੀ ਸੀ ਤਿਲਾਵਤ, ਸੂਰਤ ਨੂਰ ਦੀ ਜਦੋਂ ਵੀ ਤਿਲਾਵਤ ਹੋਵੇ, ਅੰਮੀ ਐਸ਼ਾ ਦੀ ਰੋਸ਼ਨ ਸਦਾਕਤ ਹੋਵੇ, ਖਾਰੀ ਜੱਗ ਵਿੱਚ ਅੰਮੀ ਐਸ਼ਾ ਦਾ ਹੋਏ ਹਾਫਿਜ਼, ਜੱਗ ਵਿੱਚ ਖਾਰੀ ਜੱਗ ਵਿੱਚ ਅੰਮੀ ਐਸ਼ਾ ਦਾ, ਹਰ ਹਾਲ ਵਿੱਚ ਮਦਾ ਸਰਾ ਦਿਸੇ, ਉੱਚੀ ਅਜ਼ਮਤ ਹੈ ਅੰਮੀ ਐਸ਼ਾ ਦੀ। ਮੇਰੀ ਤੇਰੀ ਅੰਮੀ ਆਇਸ਼ਾ ਸਿੱਦੀਕਾ ਰਜ਼ੀ ਅੱਲਾਹੁ ਤਾਲਾ ਬਿਆਨ ਕਰਦੀਆਂ ਨੇ, ਅਲੀ ਨਬੀ ਸੱਲੱਲਾਹੁ ਅਲੈਹਿ ਵਸੱਲਮ, ਅੱਲਾ ਦੇ ਨਬੀ ਤੋਂ ਰਵਾਇਤ ਕਰਦੀਆਂ, ਪਿਆਰੇ ਨਬੀ ਨੇ ਫਰਮਾਇਆ, ਰਕਅਤ ਅਲ ਫਜਰ ਖੈਰੁਮ ਮਿਨ ਅਦ-ਦੁਨਯਾ ਬਮਾ ਫੀਹਾ, ਫਰਮਾਇਆ ਸਵੇਰ ਦੀਆਂ ਦੋ ਸੁੰਨਤਾਂ ਪੂਰੀ ਦੁਨੀਆ, ਦੁਨੀਆ ਦੇ ਅੰਦਰ ਜੋ ਪਲਾਟੀਨੀਅਮ, ਜੋ ਸੋਨੇ, ਜੋ ਧਾਤਾਂ, ਜੋ ਹੀਰੇ, ਜੋ ਜਵਾਹਰਾਤ, ਪੂਰੀ ਰੂਏ ਜ਼ਮੀਨ ਦੀ ਕੀਮਤ ਨਾਲੋਂ ਜ਼ਿਆਦਾ ਕੀਮਤ ਤੇਰੀਆਂ ਸਵੇਰ ਦੀਆਂ ਫਰਜ਼ਾਂ ਤੋਂ ਪਹਿਲੇ ਦੋ ਸੁੰਨਤਾਂ ਦੀ ਏ। ਹੁਣ ਦੁਨੀਆ ਦਾ ਤਾਂ ਪਤਾ ਲੱਗ ਗਿਆ ਨਾ ਦੁਨੀਆ ਦੀ ਹਕੀਕਤ, ਜਦੋਂ ਤੇਰੀਆਂ ਦੋ ਸੁੰਨਤਾਂ ਹੀ ਪੂਰੀ ਦੁਨੀਆ ਦੀ ਕੀਮਤ ਨਾਲੋਂ ਜ਼ਿਆਦਾ ਕੀਮਤੀ ਨੇ, ਅੱਲਾ ਦੇ ਨਜ਼ਦੀਕ ਉਹਨਾਂ ਦਾ ਜ਼ਿਆਦਾ ਬੋਲੇ, ਅਤੇ ਫਿਰ ਦੁਨੀਆ ਦੇ ਪਿੱਛੇ ਮਰਨਾ, ਆਖਰਤ ਬਰਬਾਦ ਕਰਨੀ ਹੈ। ਅੱਲਾ ਅੱਲਾ ਮੁਆਫ ਫਰਮਾਏ, ਕਿਹੜੇ ਪਾਸੇ ਦੁਨੀਆ ਜੋੜ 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 ਸੋਹਣਿਆ। ਮੈਨੂੰ ਹਾਜੀ ਸ਼ਹੀਦ ਮੁਜ਼ੱਫਰਗੜ੍ਹ ਵਾਲੇ ਯਾਦ ਆਏ, ਫੌਤ ਹੋ ਗਏ ਨੇ, ਅੱਲਾ ਉਹਨਾਂ ਦੀ ਮਗਫਰਤ ਫਰਮਾਏ। ਕਹਿੰਦੇ ਹੁੰਦੇ ਸਨ ਜਦੋਂ ਉੱਧਰ ਜਲਸਿਆਂ 'ਤੇ ਜਾਈਦਾ ਸੀ ਨਾ, ਇੱਕ ਦਿਨ ਕਹਿਣ ਲੱਗੇ, ਚੰਗੇ ਕੀਤੇ ਜੋੜ ਨਾ ਅਤੇ ਮੰਦੇ ਕੀਤੇ ਹੀ ਜੋੜ ਨਾ, ਕਿਉਂ ਜੋ ਚੰਗਾ ਚੰਗਾ ਜੋੜ ਘਿਨ ਸੀ ਮੰਦਾ ਰੋਲਦੇ ਸੀ। ਤੇਰੀ ਸਾਰੀ ਜ਼ਿੰਦਗੀ ਦੀ ਕਮਾਈ, ਤੇਰਾ ਬੱਚਾ ਕੋਈ ਇਹੋ ਜਿਹਾ ਇੱਕ ਅਮਲ ਕਰੇ ਤਾਂ ਸਾਰਾ ਕੋਈ ਰੋੜ ਕੇ ਉਹ ਮਾਰੇ, ਕਿਉਂ ਜੀ? ਇੱਕ ਇਹੋ ਜਿਹੇ ਕਰਤੂਤ ਕਰ ਲਵੇ ਤਾਂ ਸਾਰੀ ਜ਼ਿੰਦਗੀ ਦੀ ਕਮਾਈ ਰੋੜ ਸਕਦਾ। ਅਤੇ ਸੁਣਿਆ, ਅਗਰ ਉਹ ਚੰਗਾ ਤਾਂ ਉਹਨੂੰ ਅੱਲਾ ਦੇਗਾ, ਕਿਉਂ ਜੀ? ਅੱਲਾ ਤਾਂ ਮੰਦਿਆਂ ਨੂੰ ਵੀ ਦਿੰਦਾ, ਅੱਲਾ ਤਾਂ ਕਾਫਰਾਂ ਨੂੰ ਵੀ ਦਿੰਦਾ, ਅਤੇ ਤੇਰਾ ਪੁੱਤਰ ਮੁਸਲਮਾਨ ਕਲਮਾ ਗੋ ਹੋਏਗਾ, ਜਿਹੋ ਜਿਹਾ ਵੀ ਹੋਏਗਾ, ਅੱਲਾ ਉਹਨੂੰ ਰੋਜ਼ੀ ਨਹੀਂ ਦੇਗਾ। ਇਹ ਦੁਨੀਆ 'ਤੇ ਅੱਲਾ ਰੱਬੁਲ ਆਲਮੀਨ ਹੈ, ਕਿਉਂ ਜੀ? ਸਿਰਫ ਰੱਬੁਲ ਮੁਸਲਿਮੀਨ ਹੀ ਨਹੀਂ, ਰੱਬੁਲ ਮੋਮਿਨੀਨ ਹੀ ਨਹੀਂ, ਬਲਕਿ ਅੱਲਾ ਕਹਿੰਦਾ ਮੈਂ ਰੱਬੁਲ ਆਲਮੀਨ ਹਾਂ, ਜਿਹੜਾ ਮੈਨੂੰ ਮੰਨੇ ਉਹਨੂੰ ਵੀ ਰਿਜ਼ਕ ਦਿਆਂਗਾ, ਜਿਹੜਾ ਨਾ ਮੰਨੇ ਉਹਨੂੰ ਵੀ ਰਿਜ਼ਕ ਦਿਆਂਗਾ। ਪੁਰਾਣੇ ਪਾਕ ਦੀਆਂ ਬਹੁਤ ਸਾਰੀਆਂ ਆਯਾਤ ਦਾ ਮਫਹੂਮ ਹੈ। ਅੱਲਾ ਕਹਿੰਦਾ ਜਿਹੜਾ ਮੈਨੂੰ ਨਹੀਂ ਮੰਨਦਾ, ਦੁਨੀਆ 'ਤੇ ਮਿਹਨਤ ਕਰਦਾ ਉਹਦੀ ਮਿਹਨਤ ਦਾ, ਦੁਨੀਆ ਮੰਗਦਾ ਮੇਰੇ ਕੋਲੋਂ ਉਹਦੀ ਮਿਹਨਤ ਦਾ ਸਿਲਾ ਦੁਨੀਆ 'ਚ ਹੀ ਮੈਂ ਉਹਨੂੰ ਦੇ ਦਿੰਦਾ, ਹੈ ਜੀ, ਲੇਕਿਨ ਆਖਰਤ ਅੰਦਰ ਉਹਦਾ ਕੋਈ ਹਿੱਸਾ ਨਹੀਂ। ਆਖਰਤ ਅੰਦਰ ਉਹਦੇ ਵਾਸਤੇ ਜਹੰਨਮ ਦੀ ਅੱਗ ਤਿਆਰ ਹੈ। ਬਰ ਕੈਫ ਮੇਰੇ ਪਿਆਰੇ ਵੀਰ, ਅਗਰ ਕਾਫਰ ਵੀ ਇੰਝ ਕਰੇ ਅਤੇ ਮੁਸਲਮਾਨ ਵੀ ਇੰਝ ਕਰੇ, ਉਹ ਦੁਨੀਆ ਦੇ ਪਿੱਛੇ ਹੀ ਮਰੇ, ਕਿਉਂ ਜੀ?
تو پھر فرق ہی ہویا سونے جنم خرید لو کلمہ پڑھ کے بھی جنم خرید لو فرق ہی ہویا پھر کافر تے مسلمان ہون چ اور سنیا دنیا دی کی حیثیت ہے پتا چل گیا کہ تیریاں دو سنتا وہ نفل نے نفل نو جی سمجھ آتی کہ نہیں بات وہ نفل جے نفل نماز یا نفلی ہے تو یا فرضی ہے ٹھیک ہے نا تے کئی بندے کہہ دے رہے اکھے جی چار رکات رکات سنت دو رکات ہیں جی دو رکات ہیں جی رکات جناب سنت واسطے رسول دے کیوں جی اللہ اکبر اللہ سنیا نماز تے نفل بھی اللہ واسطے تے فرض بھی بولتے صحیح نا رسول واسطے عبادت کردا پیا کہ سنت واسطے رسول دے اور نہیں اور نبی پاک نے نفل پڑھے حضور دا کم کرنا ساڈے واسطے سنت بن گیا جی تا سنتا کہنے آ اے طریقہ ہی غلط ہے اے طریقہ ہی سنیا میں کسی دے تنقید نہیں کر رہا ہاں جی اے طریقہ ہی بالکل غلط ہے کہ اے نیت تے دل دا فیل ہوندا ہے الفاظ بولنے بندہ تیسری رکا چاہ کے ملے ہے کیوں جی دو رکاتاں دیاں لنگ گئیاں نے تے نیتن والا کہندا جی پیچھے اس امام دے اللہ اکبر چار رکات نماز فرض واسطے اللہ دے تے پیچھے اس امام دے اللہ اکبر کیوں جی حالانکہ دو امام دے پیچھے پڑھیاں ہی نہیں کیوں جی ہیں یعنی یہ طریقہ جڑا غلط ہے وہ غلطیاں اگوں پہنیاں ہی جانیاں نے سوالات نکلتے ہی جانے نے اس واسطے میرے پیارے ویر سنت بھی جناب وہ نفل نماز ہے جی نفل نماز نفل بھی اللہ واسطے تے فرض بھی کیوں جی عقیدے دی اصلاح ہو گئی نا بات سمجھ آ گئی بارکیف اللہ نے فرمایا تیرے دو نفل پوری دنیا نالو قیمتی نے اللہ اکبر اللہ ادھر ویکھنا میرے تیرے پیارے پیغمبر جناب محمد صلی اللہ علیہ وسلم میرے نبی صلی اللہ علیہ وسلم نے فرمایا صحیح مسلم شریف دی بھی حدیث ہے فرمایا دنیا سجن المؤمن و جنت الکافر اے صحیح مسلم شریف دی حدیث ہے میرے نبی نے فرمایا دنیا جڑی ہے نا مومن واسطے قید خانہ ہے کافر واسطے جنت ہے سجن المؤمن سجن کہتے ہیں قید خانے قید نو سجن المؤمن و جنت الکافر کافر واسطے جنت تے مومن واسطے قید خانہ اللہ مومن آزاد نہیں کیوں جی اللہ تے اللہ دے رسول دے احکام دے اندر قید ہے کیوں جی مومن مرضی نہیں کر سکتا مرضی اللہ دے رسول دی چلے گی کیوں جی ادھر ویکھنا ایک حدیث سنو ابن ماجہ دی ایمان تازہ ہو جاوے ایک میں ہور حدیث سناواں گا جناب مسند احمد دی ادھر ویکھیا جے دو حدیثاں دے بعد میری بات آخر تے پہنچے گی اللہ دے فضل نال ادھر ویکھنا میرے تیرے پیارے محبوب پیغمبر حضرت محمد دل ٹھر جائے پھر کہو سارے کہو صلی اللہ ہو ماشاءاللہ صلی اللہ علیہ وسلم میرے تیرے پیارے نبی تے صحابی حضرت عمر آواز نہیں آئی گل بنی نہیں رضی اللہ تعالی حضرت عمر دا اللہ نے او مقام بنایا حضرت عمر بول دے زمین تے نے اللہ عرشاں تو عمر دی بولانو قرآن بنا چھڑ دائے بولے جدوں فرشاں تے ابن خطاب بن جاوے عرشاں تے رب دی کتاب ہاں جی عمر ہے آیا عمر تے مک گئی عمر کفر دی تے کیتی شرک دی عمر تباہی جنہیں عمر چ عمر نو نہیں منیا ایویں پٹ دیا عمر گواہی عمر دا نام ایسا وہ عمر دی ذات بذات خود جدو چل رہا ہوتے سن نا تے اگوں دی شیطان اسے رستے تے آ رہا ہوندا سی عمر نو ویکھ کے راستہ بدل لیندا سی شیطان راہ چھڑ دیندا سی اور بس رستہ بدل کے لنگدا سی ایڈا ڈرپوک شیطان ہے ایڈا روب حضرت عمر دا رضی اللہ تعالیٰ عنہ اج بھی واہ عمر تیرے ناں دا ہی کڈا روب ہے تیرا ناں جتھے لکھیا ہوے تے شیطان تھلوں دی نہیں لنگدا اجے بھی نہیں تھلوں لنگدا 15ویں صدی آ گئی ہے نہیں تے جھنگ سٹی اندر جا کے ویکھ لو اوتھے بابے عمر ہے ہاں جی میں گیا جلسے تے تے میرا شاگرد کوئی مینوں لین واسطے آیا نا باہروں تے اتھوں دی کول گزر لگے تے میں کہا استاد جی ادھر آیا جی میں آخیا کی گل کہندے وہ کالے کالے شیطان ہیں نا جڑے وہ حضرت عمر دا اتنا نام لکھیا اتھوں تھلوں دی نہیں لنگدے
ਉਹ ਬੜਾ ਕੇ ਰਸਤਾ ਬੁਲਾ ਕੇ ਲੰਘਦੇ ਨੇ। ਮੈਂ ਆਖਿਆ ਇਹ ਤਾਂ ਸ਼ੈਤਾਨਾਂ ਦੀ ਪਹਿਲੇ ਦੀ ਰੀਤ ਹੈ। ਹਜ਼ਰਤ ਉਮਰ ਦੇ ਦੌਰ ਅੰਦਰ ਵੀ ਸ਼ੈਤਾਨਾਂ ਦੀ ਰੀਤ ਸੀ ਕਿ ਸ਼ੈਤਾਨ ਉਮਰ ਨੂੰ ਵੇਖ ਕੇ ਉਮਰ ਦਾ ਨਾਂ ਵੇਖ ਕੇ ਹੈਂਜੀ ਉਹਦੇ ਥੱਲੋਂ ਦੀ ਨਹੀਂ ਲੱਗਦਾ ਹੈਂਜੀ ਐਡਾ ਡਰਦਾ ਐਡਾ ਬਾਰ ਰੋਬ ਉਸ ਮਾਂ ਹਜ਼ਰਤ ਉਮਰ ਦਾ ਨਾਮ ਹੈ ਐਡਾ ਬਾਰ ਰੋਬ ਨਾਮ ਹੈ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਅੰਦਾ ਕਿ ਜਿੱਥੇ ਲਿਖਿਆ ਹੋਵੇ 15 ਸਦੀਆਂ 15ਵੀਂ ਸਦੀ ਵੀ ਅੱਧ ਚ ਆਉਣ ਵਾਲੀ ਹੈ ਔਰ ਜਨਾਬ 1400 ਸਾਲ ਗੁਜ਼ਰ ਗਏ ਹਜ਼ਰਤ ਉਮਰ ਦਾ ਜਿੱਥੇ ਨਾਂ ਲਿਖਿਆ ਹੋਵੇ ਸ਼ੈਤਾਨ ਅਜੇ ਵੀ ਥੱਲੋਂ ਦੀ ਨਹੀਂ ਲੱਗਦਾ ਡਰਦਾ ਸ਼ੈਤਾਨ ਡਰਦਾ ਕਿਉਂ ਜੀ ਅੱਲਾ ਏਡਾ ਰੋਬ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਅੰਦਾ ਜਿਨ੍ਹਾਂ ਨੂੰ ਮੇਰੇ ਨਬੀ ਨੇ ਝੋਲੀਆਂ ਅੱਡ ਅੱਡ ਕੇ ਰੱਬ ਕੋਲੋਂ ਮੰਗਿਆ ਹਜ਼ਰਤ ਉਮਰ ਫਿਰ ਕਹੋ ਰਜ਼ੀ ਅੱਲਾਹ ਸੁਬਹਾਨ ਅੱਲਾ ਸੈਯਦਨਾ ਉਮਰ ਰਜ਼ੀ ਅੱਲਾਹ ਤਾਲਾ ਮੇਰੇ ਨਬੀ ਕੋਲੇ ਹਾਜ਼ਰ ਹੋਣ ਵਾਸਤੇ ਗਏ ਵੇਖਿਆ ਤੇ ਮੇਰੇ ਨਬੀ ਖਜੂਰ ਦੇ ਖੱਜੀ ਦੇ ਪੱਤਿਆਂ ਦੀ ਬਣੀ ਹੋਈ ਸਾਫ ਔਰ ਚਟਾਈ ਤੇ ਮੇਰੇ ਨਬੀ ਆਰਾਮ ਫਰਮਾ ਰਹੇ ਮੇਰੇ ਪਿਆਰੇ ਨਬੀ ਹਜ਼ਰਤ ਦਾ ਸੋਹਣਾ ਮੇਰੇ ਤੇਰੇ ਵਰਗਾ ਸੋਹਣਾ ਨਹੀਂ ਸੀ ਮੇਰੇ ਨਬੀ ਸੁੱਤੇ ਵੀ ਹੁੰਦੇ ਆ ਫਰਮਾਉਂਦੇ ਨੇ ਮੇਰੀਆਂ ਅੱਖਾਂ ਸੁੱਤੀਆਂ ਹੁੰਦੀਆਂ ਨੇ ਮਗਰ ਦਿਲ ਜਾਗ ਰਿਹਾ ਹੁੰਦਾ ਹੈ ਮੇਰੇ ਨਬੀ ਦਾ ਸੋਹਣਾ ਆਮ ਬੰਦੇ ਜੈਸਾ ਸੋਹਣਾ ਨਹੀਂ ਸੀ ਅੱਲਾਹੁ ਅਕਬਰ ਮੇਰੇ ਨਬੀ ਇਵੇਂ ਮਾੜੀ ਜੀ ਸਰਸਰਾਟ ਦੀ ਆਵਾਜ਼ ਸੁਣੀ ਆਪ ਨੇ ਆਪਣੀਆਂ ਅੱਖਾਂ ਖੋਲੀਆਂ ਵੇਖਿਆ ਤੇ ਹਜ਼ਰਤ ਉਮਰ ਨਜ਼ਰ ਆਏ ਮੇਰੇ ਨਬੀ ਹਜ਼ਰਤ ਉਮਰ ਦੇ ਪਿਆਰ ਅੰਦਰ ਹਜ਼ਰਤ ਉਮਰ ਦੀ ਮੁਹੱਬਤ ਅੰਦਰ ਉੱਠ ਕੇ ਬਹਿ ਗਏ ਇਹ ਜੁਮਲੇ ਵੀ ਉਸਤਾਦਾਂ ਤੋਂ ਬਗੈਰ ਨਹੀਂ ਲੱਭਦੇ ਸ਼ਾਗਿਰਦਾਂ ਅਸੀਂ ਆਪਣੇ ਸ਼ਾਗਿਰਦਾਂ ਨੂੰ ਕਹਿੰਦੇ ਹਾਂ ਗੌਰ ਨਾਲ ਇਸ ਤਾਲਬ ਇਲਮ ਦੀਆਂ ਗੱਲਾਂ ਸੁਣਿਆ ਕਰੋ ਜਿਹੜੀਆਂ ਬੜੇ ਬੜੇ ਲੋਕਾਂ ਕੋਲੋਂ ਬੜੇ ਬੜੇ ਅਜ਼ੀਮ ਉਲਾਮਾ ਕੋਲੋਂ ਅਜ਼ੀਮ ਖੁਤਬਾ ਕੋਲੋਂ ਇੱਕ ਇੱਕ ਜੁਮਲਾ ਸਿੱਖਿਆ ਸਾਰੀ ਜ਼ਿੰਦਗੀ ਦੇ ਅੰਦਰ ਹਾਂ ਇਹ ਨਹੀਂ ਕਿ ਹਜ਼ਰਤ ਉਮਰ ਦੀ ਹਜ਼ਰਤ ਉਮਰ ਦੇ ਇਹਤਰਾਮ ਅੰਦਰ ਮੇਰੇ ਨਬੀ ਉੱਠ ਕੇ ਬਹਿ ਗਏ ਨਾ ਨਾ ਇਹ ਜੁਮਲਾ ਨਹੀਂ ਬੋਲਣਾ ਹਾਲਾਂਕਿ ਬੋਲ ਸਕਦੇ ਹੋ ਲੇਕਿਨ ਇਹ ਵੀ ਨਹੀਂ ਬੋਲਣਾ ਮੇਰੇ ਨਬੀ ਹਜ਼ਰਤ ਉਮਰ ਦੇ ਇਹਤਰਾਮ 'ਚ ਨਹੀਂ ਮੇਰੇ ਨਬੀ ਹਜ਼ਰਤ ਉਮਰ ਦੇ ਪਿਆਰ ਵਿੱਚ ਉੱਠ ਕੇ ਬਹਿ ਗਏ ਇੱਕ ਇੱਕ ਜੁਮਲਾ ਕਈ ਕਈ ਘੰਟਿਆਂ ਤੋਂ ਭਾਰੀ ਹੋ ਜਾਏ ਤੇਰਾ ਅੱਲਾਹੁ ਅਕਬਰ ਅੱਲਾ ਇਸ ਵਾਸਤੇ ਮੇਰੇ ਨਬੀ ਸੱਲੱਲਾ ਸੱਲਮ ਦੇ ਇਵੇਂ ਵੇਖਿਆ ਹਜ਼ਰਤ ਉਮਰ ਨੇ ਜਿਸਮੇ ਅਤਰ ਦੇ ਅੰਦਰ ਚਟਾਈ ਨੇ ਨਿਸ਼ਾਨ ਛੱਟੇ ਹੋਏ ਨੇ ਨਿਸ਼ਾਈ ਚਟਾਈ ਖੁਬੀ ਹੋਈ ਏ ਹਜ਼ਰਤ ਉਮਰ ਵੇਖ ਕੇ ਆਪ ਦੀਦਾ ਹੋ ਗਏ ਹਜ਼ਰਤ ਉਮਰ ਰਜ਼ੀ ਅੱਲਾਹੁ ਤਾਲਾ ਨੇ ਮੇਰੇ ਨਬੀ ਦੇ ਹੁਜਰੇ ਵੱਲ ਵੇਖਿਆ ਇਵੇਂ ਜਨਾਬ ਸਾ ਬਰਾਬਰ ਜੋ ਪਏ ਹੋਏ ਸਾਹ ਬਰਾਬਰ ਸਾਹ ਹੁੰਦਾ 2.5 ਕਿਲੋ ਦਾ ਅੱਛਾ ਉਹ 2.5 ਕਿਲੋ ਵੀ ਹੋ ਸਕਦੇ ਨੇ 2 ਕਿਲੋ ਵੀ 2.5 ਕਿਲੋ ਵੀ ਅੰਦਾਜ਼ਾ ਹੀ ਲਾਇਆ ਨਾ ਅੰਦਾਜ਼ਾ ਸਾਹ ਬਰਾਬਰ ਜੋ ਪਏ ਹੋਏ ਅਤੇ ਕੋਨੇ 'ਚ ਵੇਖਿਆ ਬਬੋਲ ਦਰਖਤ ਦੇ ਇਤਨੇ ਕਪੱਤੇ ਪਏ ਹੋਏ ਅੱਗ ਜਲਾਉਣ ਵਾਸਤੇ ਦੀਵਾਰ ਬੱਲੇ ਵੇਖਿਆ ਇੱਕ ਮਸ਼ਕੀਜ਼ਾ ਲਟਕ ਰਿਹਾ ਏ ਐ ਮੇਰੇ ਨਬੀ ਦੀ ਦੁਨੀਆ ਹਜ਼ਰਤ ਉਮਰ ਮੇਰੇ ਨਬੀ ਦੀ ਇਹ ਦੁਨੀਆ ਦੀ ਹਾਲਤ ਵੇਖ ਕੇ ਸੱਚਮੁੱਚ ਰੋ ਪਏ ਹਦੀਸ ਦੇ ਅਲਫਾਜ਼ ਨੇ ਫਬ ਤਦਰਤ ਅਈਨੈ ਹਜ਼ਰਤ ਉਮਰ ਦੀਆਂ ਅੱਖਾਂ 'ਚੋਂ ਆਂਸੂ ਚੱਲ ਪਏ ਮੇਰੇ ਨਬੀ ਨੇ ਵੇਖਿਆ ਆਪ ਫਰਮਾਉਂਦੇ ਨੇ ਮਾ ਯੁਬਕੀ ਕਯਬਨ ਅਲ ਖਤਾਬ ਐ ਖਤਾਬ ਦੇ ਬੇਟੇ ਕਿਉਂ ਰੋ ਰਹੇ ਹੋ ਹਜ਼ਰਤ ਉਮਰ ਕਹਿੰਦੇ ਨੇ ਸੋਹਣਿਆ ਕਿੱਥੇ ਤੁਹਾਡੀ ਇਹ ਹਾਲਤ ਕਿੱਥੇ ਕੈਸਰ ਹੋ ਕਿਸਰਾ ਦੀਆਂ ਅਯਾਸ਼ੀਆਂ ਕਿੱਥੇ ਉਹਨਾਂ ਦੇ ਬਾਗਾਤ ਉਹਨਾਂ ਦੇ ਮਹੱਲਾਤ ਅਤੇ ਤਖਤੋ ਤਾਜ ਹਾਲਾਂਕਿ ਤੁਸੀਂ ਅੱਲਾ ਦੇ ਨਬੀ ਹੋ ਮੇਰੇ ਨਬੀ ਸੱਲੱਲਾ ਸੱਲਮ ਨੇ ਫਰਮਾਇਆ ਖਤਾਬ ਦੇ ਬੇਟੇ ਅਲਾ ਤਰਜ਼ਾ ان تقول لنا الاخرة ولهم الدنيا اے خطاب دے بیٹے کیا تو اس بات تے راضی نہیں ہے کہ ساڈے واسطے آخرت ہوے تے کافراں واسطے دنیا ہوے حضرت عمر کہندے نے قل تو بلا جی جی اللہ دے نبی میں راضی ہاں ਉਹਨਾਂ ਨੂੰ ਆਖਰਤ ਚਾਹੀਦੀ ਸੀ ਕਿਉਂ ਜੀ ਅਸੀਂ ਲੋਕ ਦੁਨੀਆਂ 'ਤੇ ਮਰਨੇ ਕਾਫਰ ਵੀ ਦੁਨੀਆਂ 'ਤੇ ਮਰਦੇ ਨੇ ਕਿਉਂ ਜੀ
ਤੇ ਅਸੀਂ ਮੁਸਲਮਾਨ ਵੀ ਦੁਨੀਆ 'ਤੇ ਮਰੀਏ, ਹਲਾਲ ਆਰਾਮ ਦੀ ਤਮੀਜ਼ ਹੀ ਖਤਮ ਕਰ ਦਈਏ, ਤੇ ਫਿਰ ਕਾਹਦਾ ਇਸਲਾਮ ਹੋਇਆ, ਕਾਹਦਾ ਦੀਨ ਹੋਇਆ? ਦੁਨੀਆ ਦੀ ਹੈਸੀਅਤ ਦਾ ਪਤਾ ਚੱਲ ਗਿਆ ਕਿ ਦੁਨੀਆ ਦੀ ਹਕੀਕਤ ਕੀ ਹੈ? ਇੱਧਰ ਵੇਖਣਾ ਮੇਰੇ ਤੇਰੇ ਪਿਆਰੇ ਨਬੀ ਸੱਲੱਲਾਹੁ ਸੱਲਮ ਦੇ ਅਨਸਾਰ ਸਹਾਬਾ ਕਿਹੜੀ ਕਿਤਾਬ ਦਾ ਹਵਾਲਾ ਦਿੱਤਾ ਸੀ ਮੈਂ ਕਿ ਆਖਰੀ ਦੀਸ ਕਿਹੜੀ ਕਿਤਾਬ ਦੀ ਬਿਆਨ ਕਰਾਂਗਾ? ਕਿਉਂ ਜੀ? ਹੈਂ? ਮਾਸ਼ਾਅੱਲਾ ਮਾਸ਼ਾਅੱਲਾ, ਇਹੋ ਜਿਹੇ ਕੀਮਤੀ ਲੋਕ, ਸਮਝਦਾਰ ਪੜ੍ਹੇ ਲਿਖੇ ਲੋਕ, ਜ਼ੇਹਨ ਹਾਜ਼ਰ ਰੱਖ ਕੇ ਸੁਣਨ ਵਾਲੇ, ਸੁਭਾਨ ਅੱਲਾ, ਲੁਤਫ ਆਉਂਦਾ ਬਿਆਨ ਕਰਨ ਦਾ ਵੀ। ਫਿਰ ਮੁਸਨਦ ਅਹਿਮਦ ਦੀ ਹਦੀਸ ਨੰਬਰ 18008 ਤੇ ਪਰ ਕੱਢ ਦਿੱਤੇ ਨੇ ਦੁਨੀਆ ਵਾਲਿਆਂ ਦੇ ਵੱਟ। ਹੈਂ? ਇਸ ਹਦੀਸ ਨੇ 18008 ਨੰਬਰ ਏ, ਮੈਂ ਦੱਸਿਆ ਮੁਸਨਦ ਅਹਿਮਦ ਦੀ ਹਦੀਸ 18008 ਤੇ ਕੱਢ ਦਿੱਤੇ ਦੁਨੀਆਦਾਰਾਂ ਦੇ ਵੱਟ। ਅੱਲਾਹ ਅਕਬਰ, ਅੱਲਾਹ ਅਕਬਰ। ਸੁਣੋ ਜ਼ਰਾ, ਮੇਰੇ ਨਬੀ ਦੇ ਅਨਸਾਰ ਸਹਾਬਾ ਆਪਣੇ ਊਂਟਾਂ 'ਤੇ ਪਾਣੀ ਲੱਦ ਲੱਦ ਕੇ, ਢੋ ਢੋ ਕੇ ਆਪਣੀਆਂ ਫਸਲਾਂ ਨੂੰ ਪਕਾਉਂਦੇ, ਪਿਲਾਉਂਦੇ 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 ਜਦੋਂ ਥੱਕ ਗਏ, ਚੂਰ ਹੋ ਗਏ, ਆਪਸ ਵਿੱਚ ਮਸ਼ਵਰਾ ਕਰਦੇ ਨੇ, ਪਿਆਰੇ ਆਕਾ ਕੋਲ ਚੱਲੀਏ, ਹਜ਼ੂਰ ਕੋਲੋਂ ਨਹਿਰ ਖੁੱਟਣ ਦੀ ਇਜਾਜ਼ਤ ਲੈ ਆਈਏ। ਸਹਾਬਾ ਇਕੱਠੇ ਹੋ ਕੇ ਗਏ, ਮੇਰੇ ਨਬੀ ਨੇ ਸਹਾਬਾ ਦੇ ਇਕੱਠ ਨੂੰ ਵੇਖਿਆ। ਇਹ ਜੇ ਇਤਿਹਾਦ ਦੀ ਬਰਕਤ, ਇਤਫਾਕ ਦੀ ਬਰਕਤ, ਮੇਰੇ ਨਬੀ ਉਹਨਾਂ ਦੇ ਇਤਫਾਕ ਨੂੰ ਵੇਖਦੇ ਨੇ ਨਾ ਕਿ ਅਨਸਾਰੀ ਸਹਾਬਾ ਇਕੱਠੇ ਹੋ ਕੇ ਮੇਰੇ ਕੋਲ ਆ ਰਹੇ ਨੇ, ਮੇਰੇ ਨਬੀ ਉਹਨਾਂ ਦੇ ਇਸਤਕਬਾਲ ਵਾਸਤੇ ਅੱਗੋਂ ਦੀ ਟੁਰ ਪਏ। ਜਦੋਂ ਆਪ ਕਰੀਬ ਗਏ ਤੇ ਆਪ ਫਰਮਾਉਂਦੇ ਨੇ ਮਰਹਬਮ ਬਿਲ ਅਨਸਾਰ, ਮਰਹਬਮ ਬਿਲ ਅਨਸਾਰ, ਅਨਸਾਰੀਓ ਅਹਲਨ ਸਹਲਨ ਮਰਹਬਾ, ਵੈਲਕਮ, ਖੁਸ਼ ਆਮਦੀਦ, ਆਨੇ ਕਾ ਸ਼ੁਕਰੀਆ। ਕਿਉਂ ਜੀ, ਤਰਜਮਾ ਸਮਝ ਆ ਗਿਆ ਨਾ? ਤਿੰਨ ਚਾਰ ਤਰਜਮੇ ਕੀਤੇ। ਅੱਛਾ, ਮੇਰੇ ਨਬੀ ਨੇ ਫਰਮਾਇਆ ਅਨਸਾਰੀਓ ਅੱਜ ਮੰਗੋ, ਜੋ ਕੁਝ ਮੰਗੋਗੇ ਮੈਂ ਤੁਹਾਨੂੰ ਦਿਆਂਗਾ। ਅੱਗੇ ਵਜ਼ਾਹਤ ਕੀਤੀ ਮੈਂ ਕਿਵੇਂ ਦਿਆਂਗਾ, ਲਾ ਅਸਅਲੁਲਾਹ ਲਕੁਮ ਇਲਾ ਅਅਤਾਨੀ। ਇੱਧਰ ਵੇਖੋ, ਮੇਰੇ ਨਬੀ ਫਰਮਾਇਆ ਲਾ ਅਸਅਲੁਲਾਹ ਲਕੁਮ ਇਲਾ ਅਅਤਾਨੀ। ਫਰਮਾਇਆ ਅੱਲਾਹ ਕੋਲੋਂ ਅੱਜ ਮੈਂ ਜੋ ਕੁਝ ਤੁਹਾਡੇ ਵਾਸਤੇ ਮੰਗਾਂਗਾ, ਅੱਲਾ ਮੈਨੂੰ ਜ਼ਰੂਰ ਅਤਾ ਫਰਮਾਏਗਾ। ਲਕੁਮ, ਤੁਹਾਰੇ ਲਈ ਜੋ ਕੁਝ ਮੰਗੂੰਗਾ ਰੱਬ ਸੇ, ਇਹਦਾ ਮਤਲਬ ਹੈ ਮੇਰੇ ਨਬੀ ਅੱਲਾ ਕੋਲੋਂ ਮੰਗ ਕੇ ਦੇਣਗੇ। ਅਤੇ ਸਾਹਬਾ ਨੇ ਕੀ ਆਖਿਆ? ਇਹ ਇਕੱਲੇ ਇਕੱਲੇ ਨੇ ਆਖਿਆ, ਇਹ ਪੰਜ ਮਰੱਬੇ ਮੇਰੇ, ਇਹ ਮੱਕਾ ਮੁਕਰਮਾ ਦੀ ਸਾਰੀ ਜ਼ਮੀਨ, ਇਹ ਇਤਨੀ ਮੇਰੀ, ਮਦੀਨਾ ਮੁਨਵਰਾ ਦੀ ਇਤਨੀ ਜ਼ਮੀਨ ਮੇਰੀ, ਇਤਨੇ ਮੇਰੇ ਨਾਲ ਆ ਦਿਓ, ਇਹ ਕੁਝ ਕਿਹਾ ਨਾ। ਸਾਹਬਾ ਨੇ ਸਰ ਜੋੜ ਲਿਆ ਆਪਸ ਅੰਦਰ, ਇੱਕ ਦੂਸਰੇ ਦੇ ਕੰਨਾਂ ਨਾਲ ਮੂੰਹ ਲਾ ਕੇ ਨਾ ਫੁਸਰ ਫੁਸਰਾਉਣ ਲੱਗ ਗਈ। ਹੌਲੀ ਹੌਲੀ ਬੋਲਦੇ ਸਨ ਕਿ ਅੱਲਾ ਦੇ ਸਹਿਕ ਸਹਿਕ ਕੇ, ਅੱਲਾ ਦੇ ਰਬੀ ਦੇ ਕੋਲ ਉੱਚੀ ਆਵਾਜ਼ ਨਾ ਹੋਵੇ। ਸਾਹਬਾ ਨੇ ਮਸ਼ਵਰਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਹਿੰਦੇ ਨੇ ਉਹ ਦਫਾ ਮਾਰੋ, ਗੋਲਾ ਮਾਰੋ ਦੁਨੀਆ ਦੀਆਂ ਨਹਿਰਾਂ ਨੂੰ। ਅੱਲਾ ਦੇ ਨਬੀ ਮੌਤ ਆਏ ਹੋਏ, ਰੱਬ ਨਾਲ ਕਾਲ ਮਿਲੀ ਹੋਈ ਏ, ਸੋਹਣੇ ਨੂੰ ਆਖੋ ਸੋਹਣਿਆ ਜੰਨਤ ਦੀਆਂ ਨਹਿਰਾਂ ਰੱਬ ਕੋਲੋਂ ਮੰਗ ਦਿਓ। ਆਹਾ ਆਹਾ, ਸੁਬਹਾਨ ਅੱਲਾ, ਮੇਰੇ ਨਬੀ ਦੇ ਸਹਾਬਾ ਕਹਿੰਦੇ ਨੇ ਸੋਹਣਿਆ ਰੱਬ ਕੋਲੋਂ ਮਗਫਰਤ ਦੀ ਦੁਆ ਕਰ ਦਿਓ। ਵਾਹ ਵਾਹ, ਸਹਾਬਾ ਨੂੰ ਪਤਾ ਸੀ ਗੁਨਾਹ ਕੌਣ ਮਾਫ ਕਰਦਾ, ਕੌਣ ਬਖਸ਼ਣ ਵਾਲਾ ਹੈ? ਅੱਲਾ। ਸਹਾਬਾ ਨੇ ਇਹ ਨਹੀਂ ਕਿਹਾ ਸੋਹਣਿਓ ਇੰਜ ਕਰ ਦਿਓ, ਇੰਜ ਕਰ ਦਿਓ, ਤੁਸੀਂ ਸਾਨੂੰ ਜੰਨਤ ਦੀਆਂ ਨਹਿਰਾਂ ਦੇ ਦਿਓ, ਤੁਸੀਂ ਜੰਨਤ ਦੇ ਦਿਓ, ਨਾ ਨਾ। ਸਹਾਬਾ ਦਾ ਕੀਤਾ ਸੀ, ਕਹਿੰਦੇ ਨੇ ਸੋਹਣਿਆ ਜੇ ਰੱਬ ਕੋਲੋਂ ਕੁਝ ਮੰਗ ਕੇ ਦੇਣਾ ਚਾਹੁੰਦੇ ਹੋ ਤੇ ਫਿਰ ਰੱਬ ਕੋਲੋਂ ਮਗਫਰਤ ਮੰਗਦੇ ਹੋ, ਮਤਲਬ ਕੀ ਸੀ? ਬਖਸ਼ਿਸ਼ ਹੋ ਗਈ ਤੇ ਜੰਨਤ ਮਿਲ ਗਈ, ਨਹਿਰਾਂ ਵਿੱਚੇ ਹੀ ਹੋਣਗੀਆਂ ਜੰਨਤ ਦੇ। ਸੁਬਹਾਨ ਅੱਲਾ, ਸਾਹਬਾ ਨੇ ਆਖਿਆ ਸੋਹਣਿਆ ਮਗਫਰਤ ਦੀ ਦੁਆ ਕਰ ਦਿਓ। ਮੇਰੇ ਨਬੀ ਨੇ ਫਰਮਾਇਆ ਅੱਲਾਹੁਮਮ ਅਗਫਿਰ ਲਿਲ ਅਨਸਾਰ ਵਲੀ ਅਬਨਾਇਲ ਅਨਸਾਰ ਵਲੀ ਅਬਨਾਈ ਅਬਨਾਇਲ ਅਨਸਾਰ। ਅੱਲਾ ਅਨਸਾਰੀਆਂ ਨੂੰ ਬਖਸ਼ ਦੇ, ਇਹਨਾਂ ਦੀਆਂ ਔਲਾਦਾਂ ਨੂੰ ਬਖਸ਼ ਦੇ, ਇਹਨਾਂ ਦੀਆਂ ਔਲਾਦਾਂ ਦੀਆਂ ਔਲਾਦਾਂ ਨੂੰ ਵੀ ਬਖਸ਼ ਦੇ। ਐਸੀ ਉਹਨਾਂ ਨੇ ਇਹ ਕੁਝ ਰੱਬ ਕੋਲੋਂ ਮੰਗਿਆ, ਦੁਨੀਆ ਦੀ ਹਕੀਕਤ ਦਾ ਪਤਾ ਲੱਗ ਗਿਆ। ਸੁਬਹਾਨਕ ਅੱਲਾਹੁਮਮ।